ਭਈ ਖਾਲਾ ਨੇ ਚੂੜੀਆਂ ਤੋੜਤੀਆਂ ਯਕੀਨ ਕਰ ਉਹਨੂੰ ਕਹਿੰਦਾ ਸਾਹਿਬ ਮੈਂ ਨੀ ਇਹ ਕਿਸੇ ਵੀ ਚੈੱਕ ਚੁੱਕ ਲੈਣਾ ਲੂਣਾ 3000 ਰੁਪਇਆ ਨਗਦ ਦੇ ਦਿਓ ਤੇ ਠੀਕ ਖਬਰਦਾਰ ਇੰਜ ਦਾ ਮਜ਼ਾਕ ਕੀਤਾ ਉਹ ਮੇਰੇ ਖਾਬਾਂ ਦਾ ਹਾਜੀ ਆ अस्सलाम वालेकुम नाजरीन प्रोग्राम टी टाइम में खुश आमदीद। एक बंदा कहिंदा कमेंट्स विच कहिंदा जी कि टी कदी नहीं हुई प्रोग्राम च ते नाम टी टाइम रखे है ठीक है ना हां जी ते पीती ते है थोड़ी देर पहले आहो ओ असी बाहर पी लेने तुसी अपनी पी लिया करो असी अपनी पी लिया करांगे ते टी टाइम ना रख लेने असल दे विच ना ए प्रोग्राम टी टाइम शुरू होया सी इवनिंग दे विच करया करो मैं इन्हां नूं कहा सी तुसी करया करो शुरू जिहड़ा होया सी ते उस तों बाद फिर इन्हां को चलिया नहीं बड़े कीते सीगे फिर मैं आप शुरू कर लिया फिर साडा मेन ही ये हो गया ठीक है ना लेकिन यह है कि माशाल्लाह ऐसा ऐसा ठीक हो गया काम इस तो टी टाइम आ विदाउट टी टी टाइम विदाउट टी टी टाइम फैसल साहब सब तो पहले ना मैं तुहानू थोड़ा जिहा जरा कमेंट्स पढ़ के सुना दिया बड़े बड़े अच्छे आए ने माशाल्लाह सुभान अल्लाह यकीन करो अच्छा मलिक शहजाद 369 यकीन करो आपके शो का वेट रहता है कि आपका शो अपलोड हो तो दिल धड़कना चल सके मेरे मेरे जिस्म एक नाड़ छोटी से छोटी नाड़ भी हंसती है आपका शो देख के यार है कड़ी तरीफ है मेरी छोटी से छोटी नाड़ भी हंसती है यार अच्छा मोहम्मद असद कह रहे हैं सजाद सर इज टू मच अमेजिंग शो सजाद सर एनी आने वाली जनरेशन अपने बच्चों को ये कह के सुलाएगी कि सो जा बेटा वरना यूसी आ जाएगा यार यूसी नु बहुत अप्रीशिएट कीता पिछले शो च ओए होए कमेंट दे विच यूसी यूसी होई पई है बस लो जी अगो बाजो बाजो गुजर BAJJO बाजो गुजर भाजी कह रहे ने जानी भाजी आपके वीडियो देखकर दिल को बहुत सुकून मिलता है अगर मैं परेशान भी हूं तो खुश हो जाता हूं मेरा गम होते हैं मैं भूल जाता हूं अल्लाह आपको लंबी जिंदगी अता फरमाए आपको भी बग्गू गुजर से बग्गू आई एम सेफ SAIF की अंदर सेफ सेल्फ सेफ आई एम सेफ सेल्फ अस्सलाम वालेकुम ग्रेट शो द टी टाइम ब्यूटीफुल सेट आजकल दुबई में कुछ लोग जानी भाई की कॉपी करने की कोशिश कर रहे हैं बट ऐसा हो नहीं सकता कभी भी सजाद जानी पाकिस्तान में आ ही नहीं सकता और कोई नहीं बन सकता ब्रांड की एक प्लस कॉपी भी आ जाए तो कॉपी ही रहती है लिहाजा लव यू फॉर USA आपके साथ खड़े हैं हमेशा पूरी टीम के हम सब आपकी टीम के और कंटिन्यू रहने अल्लाह है और है नाम नासर हो वो फर फर पढ़ दे गलत नुमान अली भाई कह रहे हैं जानी भाई आप मेरी ख्वाब में आए ओए क्या बहुत गरीब सिचुएशन में जनरल स्टोर की छोटी सी शॉप पे बैठ के आप कॉमेडी कर रहे हैं इतने मजे की कॉमेडी देख के ख्वाब के बारे मजा आया आई लव यू जानी भाई एंड फैसल रामे शो आपके शो इतने देखे हैं मैं किसी ना किसी सिचुएशन में मुझे आप सब की ख्वाबें आती रहती हैं नहीं उस्ताद जी तुम उठे वो किराने दुकान दे क्योंकि अच्छी जी लोकेशन ते चले जांदे ओ यार उन्ने ख्वाब देख्या हुन ओदी काम सी मैं हुन उनु ख्वाब चो निकल के की कहंदा भी तू अपना भी ते स्टेटस वेखो ना उस्ताद जी यार मैं ओ उठे देख के राजी सी मैं उठे बॉलीवुड ते चले जांदे जी शान भाई जान कह रहे ने प्लीज कंटिन्यू फैसल रामे लव स्टोरी फॉर हाजी साहब एंड सिमर यार आ दे अज कर अज ओदा दे एंड सुना यार लिखिया सी हाजी साहब इथे लिख लिया सी उहने हाजी साहब उस तों बाद फिर की पुछ लिया उस्ताद चल रहिण दे दफा मार अच्छा फिर उस्ताद जी उस सिचुएशन ना बड़ी ही खराब हो गई बहुत ज्यादा टेंशन यानी कि क्रिएट होने लग पई हाजी रे भाई मैनू एक शेर सुना के परेशान करता मंजिल इश्क की पाएंगे या तो मिट जाएंगे हम तो निकले हैं राहे इश्क में सब कश्तियां जलाकर ए ओ कुड़ी दे प्यो ने आहो ए कुड़ी दे प्यो ने क्या कुड़ी दे प्यो ने क्या भाई ए ते तेरा बनदा सी मेरा बनदा सी ना
ਮੈਂ ਤੇ ਸਿਰਫ ਔਰ ਸਿਰਫ ਅੱਛਾ ਹਾਜੀ ਨੇ ਉਹ ਜਿਹੜੀ ਵਿਚੋਲਣ ਸੀ ਉਹਦੇ ਚੱਕਰ ਚ ਮੈਂ ਥੋੜਾ ਜਿਹਾ ਜਿਹੜੇ ਨਾਦਰੇ ਨੇ ਨਹੀਂ ਵੇਖਿਆ ਪਿਛਲਾ ਸ਼ੋਅ ਮੈਂ ਉਹਨਾਂ ਨੂੰ ਦੱਸਦਿਆਂ ਕਿ ਭਾਜੀ ਫੈਸਲ ਰਾਮੇ ਸਾਹਿਬ ਦੀ ਗਰਲਫ੍ਰੈਂਡ ਸੀ ਸਿਮਰਨ ਠੀਕ ਆ ਜੀ ਉਹਦੇ ਵਾਲਾ ਸਾਹਿਬ ਸੀ ਉਹਨਾਂ ਨੂੰ ਹਾਜੀ ਸਾਹਿਬ ਹਾਜੀ ਸਾਹਿਬ ਕਹਿੰਦੇ ਸੀ ਹਾਜੀ ਸਾਹਿਬ ਕਹਿ ਕੇ ਦਲੀਲ ਕਰੀ ਤੇ ਇਹ ਇਹਨੇ ਰਿਸ਼ਤੇ ਵਾਲੀ ਭੇਜੀ ਇੱਕ ਮਾਈ ਉਹਨਾਂ ਦੇ ਘਰ ਹਾਜੀ ਸਾਹਿਬ ਦੀ ਤੇ ਫਿਰ ਮਾਈ ਦੀ ਸੈਟਿੰਗ ਹੋ ਗਈ ਫਿਰ ਮਾਈ ਨੇ ਇੱਥੇ ਬਾਂਹ ਤੇ ਵੀ ਲਿਖਿਆ ਸੀ ਹਾਜੀ ਸਾਹਿਬ ਥੱਲੇ ਤੀਰ ਬਣਾਇਆ ਸੀ ਉਹਨੇ ਰਿਸ਼ਤੇ ਵਾਲੀ ਮਾਈ ਨੇ ਉਹ ਫਿਰ ਇਹਨਾਂ ਦਾ ਉਹ ਭੁੱਲ ਗਏ ਹਾਜੀ ਸਾਹਿਬ ਤੇ ਰਿਸ਼ਤੇ ਵਾਲੀ ਆਪਣੀ ਲੈ ਕੇ ਤੁਰ ਪਏ ਸਟੋਰੀ ਤੁਹਾਡਾ ਕੀ ਬਣਿਆ ਫਿਰ ਰਿਸ਼ਤੇ ਵਾਲੀ ਦਾ ਇੱਕ ਮੁੰਡਾ ਵੀ ਸੀ ਆਹੋ ਮੁੰਡਾ ਉਸਤਾਦ ਜੀ ਉਹਦੇ ਮੁੰਡੇ ਨੂੰ ਜਦੋਂ ਪਤਾ ਚੱਲਿਆ ਨਾ ਉਹਨੇ ਭਾਈ ਗੁੰਡੇ ਸੱਦ ਲਏ ਗੁੰਡੇ ਆਹੋ ਅੱਛਾ ਉਸਤਾਦ ਜੀ ਮੈਨੂੰ ਮੇਰੀ ਨਾ ਅੱਖ ਫੜ ਕੇ ਜਾਣ ਡਈ ਸੀ ਇੰਨੀ ਮੇਰੀ ਅੱਖ ਫੜ ਕੇ ਮੈਂ ਕਿਹਾ ਯਾ ਅੱਲਾ ਖੈਰ ਕਰੀ ਅੱਜ ਖੈਰ ਨਹੀਂ ਲੱਗਦੀ ਲਾਲ ਹਨੇਰੀ ਤੇ ਨਹੀਂ ਸੀ ਕਿਤੇ ਨਹੀਂ ਨਹੀਂ ਲਾਲ ਹਨੇਰੀ ਨਹੀਂ ਸੀ ਅੱਖ ਮੇਰੀ ਫੜਕਣ ਡਈ ਤੈਨੂੰ ਕੁੱਟ ਪੈਣੀ ਸੀ ਕਿਉਂਕਿ ਲਾਲ ਹਨੇਰੀ ਆਉਂਦੀ ਹੋਵੇ ਨਾ ਫਿਰ ਕਤਲ ਕੁਤਲ ਹੁੰਦਾ ਅੱਖ ਫੜ ਕੇ ਤੇ ਸਹੀ ਨਹੀਂ ਹੁੰਦਾ ਹਾਂ ਮੈਂ ਅੱਲਾ ਖੈਰ ਕਰੀ ਉਸਤਾਦ ਜੀ ਮੈਂ ਗੱਡੀ ਨੂੰ ਕੇਕ ਮਾਰੀ ਸਿੱਧਾ ਮੈਂ ਸਿਮਰਨ ਦੇ ਘਰ ਚਲਾ ਗਿਆ ਭਾਈ ਸਾਹਿਬ ਦੇ ਆਹੋ ਭਾਈ ਸਾਹਿਬ ਵੱਲ ਗਿਆ ਮੈਂ ਮੈਂ ਦਰਵਾਜ਼ਾ ਖੜਕਾਇਆ ਸਿਮਰਨ ਆਈ ਬਾਹਰ ਓਏ ਤੇ ਨਹੀਂ ਉਹ ਮੈਂ ਉਹ ਸ਼ਾਦੀ ਤੋਂ ਪਹਿਲੇ ਨਾ ਮੈਂ ਨਹੀਂ ਤੈਨੂੰ ਪਤਾ ਹੀ ਆ ਫਿਰ ਮੈਂ ਨਾ ਕਿਹਾ ਜਿੰਨਾ ਕੁਛ ਚਾਰ ਸ਼ੋਅ ਸ਼ਾਦੀ ਤੋਂ ਪਹਿਲੇ ਦੇ ਹੀ ਹੋਏ ਆਹੋ ਨਾ ਸ਼ਾਦੀ ਤੋਂ ਪਹਿਲੇ ਉਹ ਮੈਨੂੰ ਨਾ ਉਸਤਾਦ ਜੀ ਹਾਈ ਸਾਹਿਬ ਦੀ ਟੈਨਸ਼ਨ ਲੱਗੀ ਹੋਈ ਸੀ ਕਿਉਂਕਿ ਉਹਦਾ ਮੁੰਡੇ ਤੇ ਵੀ ਖੂਨ ਉਤਰਿਆ ਹੋਇਆ ਸੀ ਦਿਮਾਗ ਦੇ ਮੈਂ ਉਹਨੂੰ ਸਿਮਰਨ ਨੂੰ ਪੁੱਛਿਆ ਮੈਂ ਕਿਹਾ ਹਾਈ ਸਾਹਿਬ ਕਿੱਥੇ ਕਹਿੰਦੀ ਬਾਹਰ ਚੌਂਕ ਵੱਲ ਨੂੰ ਗਏ ਆ ਮੈਂ ਕਿਹਾ ਜਿਹਦਾ ਪਾਨ ਪੂਨ ਆਹੋ ਮੈਂ ਉਸਤਾਦ ਜੀ ਉੱਧਰ ਚੌਂਕ ਵੱਲ ਗਿਆ ਤੇ ਭਾਈ ਮਾਈ ਦੇ ਮੁੰਡੇ ਨੇ ਖੂੰਡੇ ਸੱਦੇ ਹੋਏ ਉਹਨੇ ਹਾਜੀ ਨੂੰ ਕਟਾਉਣ ਵਾਸਤੇ ਖੁੰਡੇ ਸੱਦੇ ਹੋਏ ਭਾਈ ਚੌਂਕ ਚ ਵਿੱਚ ਤਿੰਨ ਤੇ ਮੇਰੇ ਭਾਈ ਉਸਤਾਦ ਜੀ ਤੇਰੇ ਆਹੋ ਮੇਰੇ ਭਾਈ ਉਸਦੀ ਸਾਡਾ ਵੀ ਵਾਕਫ ਸੀ ਉਹ ਹਾਜ ਉਹ ਜਿਹੜੀ ਹਾਜਨ ਸੀ ਉਹਨੂੰ ਅਸੀਂ ਹਾਜਨ ਕਹਿ ਲੈਂਦੇ ਨਹੀਂ ਨਹੀਂ ਹਾਜਨ ਨਹੀਂ ਸੀ ਵਿਚੋਲਨ ਜਿਹੜੀ ਸੀ ਉਹਨੇ ਅੱਗੇ ਆ ਕੇ ਕਿਹਾ ਨੀ ਹਮ ਪਿਆਰ ਕਰਨੇ ਵਾਲੇ ਫਿਲਮ ਚੱਲਣ ਡਈ ਉਸਤਾਦ ਜੀ ਫਿਲਮ ਹੀ ਚੱਲਣ ਡਈ ਵੀ ਜਦੋਂ ਆਪ ਤਾਂ ਹੋ ਗਿਆ ਗੁੰਡੇ ਸੱਦ ਲੈ ਅੱਗੋਂ ਉੱਥੇ ਗਾਣਾ ਵੀ ਤਾਂ ਬਣਦਾ ਨਾ ਨਹੀਂ ਉਸਤਾਦ ਜੀ ਗਾਣਾ ਬਣਦਾ ਉਸਤਾਦ ਜੀ ਅੱਗੇ ਸ਼ੇਰ ਜਿਹੜਾ ਸਾਹਮਣੇ ਸੁਣਾਇਆ ਉਹ ਵਾਲਾ ਬਣਦਾ ਸੀ ਵੀ ਉਹ ਉਹਨਾਂ ਨੇ ਆਪਣੀ ਮਹਿਬੂਬਾ ਵਾਸਤੇ ਸੁਣਾਇਆ ਨਹੀਂ ਤੇ ਗਾਣਾ ਨਹੀਂ ਸੁਣਾਉਣ ਵਾਸਤੇ ਫਰੀਦ ਤੂੰ ਮੈਂ ਉੱਥੇ ਜੇ ਟਾਈਮ ਸਿਰ ਨਾ ਨਾ ਜਾਂਦਾ ਫਰੀਦ ਤੇ ਉਹ ਵਾਪਸ ਚਲੇ ਜਾਣਾ ਸੀ ਆਰਾਮ ਨਾਲ ਉਸਤਾਦ ਜੀ ਤਿੰਨ ਮੇਰੇ ਭਰਾ ਸੀ ਸਕੇ ਬਾਕੀ ਬਦਮਾਸ਼ ਸੀਗੇ ਸਾਰੇ ਟੋਟਲ ਕਿੰਨੇ ਸੀ ਚਾਰ ਤੇ ਪਿੱਛੇ ਤੇ ਇੱਕ ਬਚਿਆ ਇੱਥੇ ਦਾ ਮਤਲਬ ਵਿਚੋਲਨ ਦਾ ਮੁੰਡਾ ਜਿਹੜਾ ਭੁੜਕ ਰਿਹਾ ਸੀ ਉਹ ਤੁਹਾਡੇ ਭਰਾਵਾਂ ਦੇ ਸਿਰ ਤੇ ਸੀ ਓ ਯਾਰ ਅੱਛਾ ਤਿੰਨ ਤੇਰੇ ਭਰਾ ਸੀ ਤੇ ਤੇਰੇ ਭਰਾ ਗੁੰਡੇ ਆ ਉਹ ਨਹੀਂ ਉਹਨੇ ਆਪਣੇ ਵੱਲੋਂ ਤਾਂ ਸੱਦੇ ਹੋਏ ਅੱਛਾ ਅੱਛਾ ਉਜਰਤੀ ਕਾਤਲ ਆ ਉਜਰਤੀ ਕਾਤਲ ਅੱਛਾ ਮੈਂ ਉਧਰ ਭਾਈ ਆਇਆ ਮੈਂ ਟਾਈਮ ਸਿਰ ਹੀ ਆ ਗਿਆ ਯਾਰ ਫਰੀਦ ਅੱਲਾ ਨੇ ਜਦੋਂ ਇੱਜ਼ਤ ਰੱਖਣੀ ਹੋਵੇ ਭਾਈ ਟਾਈਮ ਮੈਂ ਆਪਣੇ ਭਰਾਵਾਂ ਨੂੰ ਦਬਕਾ ਮਾਰਿਆ ਮੈਂ ਕਿਹਾ ਚਲੋ ਘਰ ਤੁਸੀਂ ਕਿੱਧਰ ਉਹਨੇ ਭਾਈ ਜੀਪ ਮੋੜੀ ਘਰ ਚਲੇ ਗਏ ਕਹਿੰਦੇ ਅੱਛਾ ਭਾਈ ਕੀ ਮੋੜੀ ਜੀਪ ਸੀਗੀ ਸਾਡੇ ਕੋਲ ਆਜੀ ਹੁੰਦੀ ਅੱਛਾ ਜੀਪ ਜਦੋਂ ਉਹਨੇ ਮੋੜੀ ਜੀਪ ਉਹਨੇ ਮੋੜਦੀ ਤੁਹਾਡੇ ਘਰ ਦੀ 30-35 ਚੀਜ਼ਾਂ ਪਈਆਂ ਲੋਕਾਂ ਦੀਆਂ ਉਹ ਕਿਉਂ ਨਹੀਂ ਮੋੜਦੇ ਤੁਸੀਂ ਉਸਤਾਦ ਜੀ ਨਾ ਕਰਿਆ ਕਰੋ ਤੁਸੀਂ ਫਿਰ ਜਾਂ ਫਿਰ ਓਏ ਆਹੋ ਯਾਰ ਤੂੰ ਜੀਪ ਮੋੜੀ ਘਰ ਚਲੇ ਗਏ ਚਲੋ ਗੁੰਡੇ ਅੱਛਾ ਫਿਰ ਭਾਈ ਉਹ ਖਾਲਾ ਦੇ ਮੁੰਡੇ ਨੇ ਹੋਰ ਬੰਦੇ ਸੱਦ ਲਏ ਕਹਿੰਦਾ ਤੂੰ ਖੈਰ ਹਜੇ ਚਲੇ ਵੀ ਗਏ ਤੂੰ ਆਪਣੇ ਭਰਾ ਲੈ ਗਿਆ ਤੇ ਲੈ ਜਾ ਮੈਂ ਹੋਰ ਸੱਦ ਲਾਂ ਹੋਰ ਸੱਦ ਲਏ ਭਾਈ ਫੇਰ ਉਸਤਾਦ ਜੀ ਉਹ ਮੁੰਡੇ ਨੇ ਕੁਹਾੜੀ ਫੜੀ ਸੀਗੀ ਕਿੰਨੇ ਖਾਲਾ ਦੇ ਨੇ ਖਾਲਾ ਦਾ ਮੁੰਡਾ ਨਹੀਂ ਜਿਹੜਾ ਵਿਚੋਲਨ ਦਾ ਵਿਚੋਲਨ ਦਾ ਮੁੰਡਾ ਉਹਨੇ ਜਿਹੜੇ ਗੁੰਡੇ ਸੱਦੇ ਸੀ ਉਹਨਾਂ ਨੇ ਕੁਹਾੜੀ ਫੜੀ ਉਹਨੇ ਕੁਹਾੜੀ ਫੜੀ ਤੇ ਉਹ ਸਿੱਧਾ ਹੀ ਆਇਆ ਹਾਈ ਸਾਹਿਬ ਨੇ 2 ਪੀਸ ਪਾਇਆ ਹੋਇਆ ਪੜਿਆ ਲਿਖਿਆ ਤੈਨੂੰ ਪਤਾ ਵਾ ਫਿਰ ਤੈਨੂੰ ਤਾਂ ਪਤਾ ਤੂੰ ਵੇਖਿਆ ਹਾਜੀ ਵੀ ਉੱਥੇ ਸੀ ਆਹੋ ਹਾਜੀ ਵੀ ਉੱਥੇ ਸੀ ਉੱਥੇ ਹੀ ਸੀਗਾ ਉਸਤਾਦ ਜੀ ਚੌਂਕ ਦੇ ਵਿੱਚ ਚਲੋ ਕੁਹਾੜੀ ਫੜੀ ਹਾਜੀ ਕਰਕੇ ਤੇ ਗੁੰਡੇ ਆਏ ਅੱਛਾ ਫੇਰ ਫੇਰ ਕੀ ਹੋਣਾ ਉਸਤਾਦ ਜੀ ਮੇਰੇ ਰੰਗ ਉੱਡੀ ਜਾਣ ਤੋਂ ਅੱਖ ਫੜਕਣ ਦੀ ਵਜ੍ਹਾ ਵੀ ਮੈਨੂੰ ਪਤਾ ਲੱਗ ਗਈ ਮੈਂ ਕਿਹਾ ਲਓ ਜੀ ਅੱਜ ਖੈਰ ਨਹੀਂ ਹੈ ਹਾਜੀ ਗਿਆ ਹਾਜੀ ਮੈਂ ਨਹੀਂ ਫਰੀਦ ਇੱਕ ਕਰੈਕਟਰ ਆਇਆ ਉਹਨੇ ਕੁਹਾੜੀ ਫੜੀ ਤੇ ਹਾਜੀ ਨੂੰ ਕਹਿੰਦਾ ਬੁੱਢਿਆ ਜਾ ਟੁਰ ਜਾ ਇੱਥੋਂ ਇਹਦੀ ਸ਼ਕਲ ਵੇਖ ਗੌਰ ਨਾਲ ਨਹੀਂ ਨਹੀਂ ਗੌਰ ਨਾਲ ਸ਼ਕਲ ਵੇਖੀ ਬਸ ਮਨਾਫਕ ਲੱਗਦਾ ਕਸਮੇ ਚਲਾਂਗੇ ਨਹੀਂ ਨਹੀਂ ਫਰੀਦ ਅੱਛਾ ਫੇਰ ਮੈਂ ਹੁਣ ਉੱਥੇ ਖਲੋਤਾ ਉਸਤਾਦ ਜੀ ਹਾਜੀ ਨੇ ਕੋਟ ਲਾਇਆ ਆਪਣਾ ਓਏ ਮੈਨੂੰ ਕਹਿੰਦਾ ਫੜੀ ਫੈਸਲ ਓਏ ਹੋਏ ਮੈਂ ਕੋਟ ਮੈਨੂੰ ਲੈ ਕੇ ਨਿਕਲ ਗਿਆ ਭਾਈ 320 ਰੁਪਏ ਦਾ ਵੇਚਿਆ ਉੱਥੇ ਜਾ ਕੇ ਨਹੀਂ ਉਸਤਾਦ ਜੀ ਵੇਚਣਾ ਕਿਉਂ ਸੀਗਾ ਅੱਛਾ ਹੁਣ ਹਾਜੀ ਮੈਨੂੰ ਕਹਿੰਦਾ ਤੂੰ ਸਾਈਡ ਤੇ ਤੂੰ ਨਾ ਵੇਚ ਆਈ ਮੈਂ ਹੁਣ ਯਾਰ ਦੋਵਾਂ ਪਾਸੇ ਮੈਂ ਬੜਾ ਪਰੇਸ਼ਾਨ ਸੀ ਉਧਰੋਂ ਮੈਨੂੰ ਸਿਮਰਨ ਦਾ ਖਿਆਲ ਆ ਰਿਹਾ ਕਿ ਮੈਂ ਕਿਹਾ ਯਾਰ ਕੁਛ ਹੋਵੇ ਨਾ ਉਧਰੋਂ ਮੁੰਡਾ ਵੀ ਸਾਡਾ ਮਹੱਲੇਦਾਰ ਯਾਰ ਸੱਜਣ ਸੀਗਾ ਸਿਮਰਨ ਵੀ ਨਾ ਯਤੀਮ ਹੋ ਜੇ ਆਹੋ ਉਸਤਾਦ ਜੀ ਉਹ ਕੁਹਾੜੀ ਵਾਲਾ ਕਰੈਕਟਰ ਜਿਹੜਾ ਸੀ ਨਾ ਉਹਨੇ ਹਾਜੀ ਨੂੰ ਫਿਰ ਧਮਕੀ ਲਾਈ ਅੱਛਾ
ਹਾਜੀ ਨੇ ਮੈਨੂੰ ਕੋਟ ਫੜਾਇਆ, ਮੈਂ ਕੋਟ ਲੈ ਕੇ ਸਾਈਡ 'ਤੇ, ਹਾਜੀ ਆਪਣੀ ਗੱਡੀ ਵੱਲ ਨੂੰ ਗਿਆ ਹੈ, ਉਹਨੇ ਸੋਹਣਾ ਲਾਚਾ ਕੁੜਤਾ ਕੱਢਿਆ ਗੱਡੀ ਚੋਰੀ ਦੇ। ਅੱਛਾ ਜੀ। ਸਿਆਪੇ ਸੁਣੀ ਉੱਥੇ ਮਕਾ ਹਾਜੀ ਦੇ ਕੁਹਾੜੀ ਘੂੜੀ ਮਾਰ ਵਾਪਸ ਸਿਮਰਨ ਜੀ ਕੁਹਾੜੀ ਮਾਰ। ਹਾਜੀ ਉਸਤਾਦ ਜੀ ਲਾਚਾ ਕੁੜਤਾ ਪਾ ਕੇ ਨਾ ਆ ਗਿਆ ਫਰੀ ਤੋਂ, ਟਰਾਈ ਰੂਮ ਨਹੀਂ ਪਿੰਡ ਉੱਤੇ ਕਰੋ, ਉੱਥੋਂ ਲਾਚਾ ਬੰਨ ਲਓ, ਕੋਈ ਟੈਨਸ਼ਨ ਨਹੀਂ ਅਸੀਂ ਪਾਉਂਦੇ। ਉਹ ਭਾਈ ਹਾਜੀ ਕਹਿੰਦਾ ਮੈਨੂੰ ਬੁੱਢਾ ਕਿੰਨੇ ਗਿਆ ਪਹਿਲੇ ਤੇ ਆ ਦੱਸੋ। ਉਹ ਕੁਹਾੜੀ ਵਾਲਾ ਕਰੈਕਟਰ ਕਹਿੰਦਾ ਉਹ ਬੁੱਢਿਆ ਉਹਨੂੰ ਫੇਰ ਕਹਿਣ ਡਿਆ ਮੇਰੇ, ਫੇਰ ਫਰੀ ਉਧਰੋਂ ਰੋਂਗਟੇ ਖੜੇ ਤੇ ਅੱਖ ਮੇਰੀ ਫੜਕੀ ਜਾਣ ਡਈ। ਉਹਨੇ ਭਾਈ ਕਿਹਾ ਜਾ ਬੁੱਢਿਆ ਸ਼ਹਿਰ ਛੱਡ ਜਾ ਇੱਥੋਂ, ਤੇ ਅੱਜ ਤੋਂ ਬਾਅਦ ਜੇ ਖਾਲਾ ਮੁਖਤਾਰਾਂ ਦਾ ਨਾਮ ਤੇਰੀ ਜ਼ੁਬਾਨ ਤੇ ਆਇਆ ਤੇ ਤੈਨੂੰ ਅਸੀਂ ਵੜਦੇ ਆਂ। ਉਹ ਜਿਹੜੀ ਵਿਚੋਲਨ ਸੀ, ਆਹੋ ਅੱਛਾ ਕੁੰਡਾ ਕਿੱਡੇ ਅਦਬ ਦਾ ਲੈ ਅੱਗੇ ਸੁਣਦੇ ਆ। ਉਧਰੋਂ ਭਾਈ ਹਾਈ ਸਾਹਿਬ ਸਿੱਧੇ ਹੋਏ ਕਹਿੰਦੇ ਪਹਿਲੇ ਤੇ ਮੈਨੂੰ ਦੱਸ ਤੂੰ ਬੁੱਢਾ ਕਿਹਨੂੰ ਗਿਆ। ਉਹ ਕਰੈਕਟਰ ਕਹਿੰਦਾ ਫਿਰ ਕੌਣ ਹੈ ਤੂੰ ਤਾਰਫ ਕਰਾ। ਹਾਈ ਸਾਹਿਬ ਕਹਿੰਦੇ ਮੇਰਾ ਨਾਮ ਹੈ ਹਾਜੀ ਹਫੀਜ਼। ਫਿਰ ਮੈਂ ਉਸਤਾਦ ਜੀ ਉਧਰ ਮੈਂ ਸਾਈਡ ਤੇ ਬੈਠਾ, ਮੈਂ ਅੱਲਾ ਗੈਰ ਕਰੇ ਤੂੰ ਸਾਈਡ ਤੇ ਬੈਠਾ ਕਿਉਂ ਰਹਿੰਦੇ ਆ। ਮੁੰਡੇ ਕੰਮ ਕਰਦੇ ਸੀ ਜਿਹੜੇ ਹੈ ਸੀ ਸਿਮਰਨ ਤੇ ਘਰ ਬੈਠੀ ਉਸਤਾਦ ਜੀ। ਉਹ ਭਾਈ ਜੀ ਉਧਰੋਂ ਨਾ ਉਹ ਮੁੰਡੇ ਵੀ ਚਲੇ ਗਏ, ਕਹਿੰਦੇ ਯਾਰ ਅਸੀਂ ਮਜਬੂਰ ਹਾਂ ਇਸ ਸਾਹਿਬ ਦਾ, ਅਸੀਂ ਬੜਾ ਹਜ਼ਾ ਕਰਦੇ ਹਾਂ, ਮਿਹਰਬਾਨੀ ਯਾਰ ਸਾਨੂੰ ਨਾ ਇਸ ਮਾਮਲੇ 'ਚ ਨਾ ਸਦੀ। ਉਹ ਕਹਿੰਦਾ ਠੀਕ ਆ, ਕਹਿੰਦਾ ਮੈਂ ਤੁਹਾਨੂੰ ਆਪ ਹੀ ਦੇਖ ਲਾਂਗਾ। ਹੁਣ ਉਹ ਵੀ ਮੁੰਡੇ ਚਲੇ ਗਏ, ਹੁਣ ਹਾਈ ਸਾਹਿਬ ਰਹਿ ਗਏ, ਮੈਂ ਰਹਿ ਗਿਆ ਅਤੇ ਉਹ ਖਾਲਾ ਦਾ ਮੁੰਡਾ ਰਹਿ ਗਿਆ। ਉਹਨੇ ਕਿਹਾ ਮੈਂ ਭਾਈ ਖਾਲਾ ਕਿੱਥੇ ਆ? ਉਹ ਘਰ ਸੀਗੀ ਤੇ ਸਿਮਰਨ ਕਿੱਥੇ? ਸਿਮਰਨ ਵੀ ਆਪਣੇ ਘਰ। ਹਾਈ ਸਾਹਿਬ ਅਸੀਂ ਚੌਂਕ ਦੇ ਵਿੱਚ ਲੜਾਈ ਛਡਾਉਣ ਡੇ ਸੀ, ਗੁੰਡੇ ਜਿਹੜੇ ਆਏ ਸੀ, ਗੁੰਡੇ ਚਲੇ ਗਏ ਹਾਜੀ ਦਾ ਵੇਖ ਕੇ, ਉਹ ਮਾਈ ਦਾ ਮੁੰਡਾ ਤੇਰੇ ਭਰਾ ਜਿਹੜੇ ਸੀ, ਉਹਨਾਂ ਨੂੰ ਮੈਂ ਪਹਿਲੇ ਦਬਕਾ ਮਾਰ ਕੇ ਭੇਜਿਆ ਨੀ, ਸਭ ਤੋਂ ਪਹਿਲੇ ਉਹਨਾਂ ਨੂੰ ਹੀ ਭੇਜਿਆ ਸੀ। ਉਹ ਹੁੰਦੇ ਤੇ ਉਹ ਤੇ ਮੰਨਣ ਵਾਲੇ ਹੈ ਹੀ ਨਹੀਂ। ਕੋਲ ਕਿੱਥੇ ਹਾਜੀ ਦਾ? ਉਹ ਮੇਰੇ ਕੋਲ ਸੀਗਾ। ਠੀਕ ਹੈ, ਹਰ ਕਹਿ ਦਾ ਹੀ ਪਤਾ ਭਾਈ। ਅੱਛਾ, ਉਹ ਉਸਤਾਦ ਜੀ ਉਦੋਂ ਮੁੰਡਾ ਭਾਈ ਵੈਸੀ, ਉਹਨੇ ਪਿਸਟਲ ਇੱਥੋਂ ਡੱਬ ਨਾ ਕੱਢਿਆ, ਕਹਿੰਦਾ ਮੈਂ ਤੈਨੂੰ ਮਾਰ ਦਾਂਗਾ ਅੱਜ ਹੀ। ਹੱਲ ਕੀਤਾ ਉਹਨੇ ਪਿਸਟਲ, ਕਹਿੰਦਾ ਪਿਆਰ ਕਰਨ ਵਾਲੇ ਕੋਈ ਡਰਦੇ ਨਹੀਂ, ਜੋ ਡਰਦੇ ਉਹ ਪਿਆਰ ਕਰਦੇ ਨੇ। ਠੀਕ, ਹਾਜੀ ਨੇ ਕਿਹਾ ਇਹ ਹਾਜੀ ਨੇ ਤੇਰੇ ਕੋਲ ਸਿੱਖਿਆ, ਇਹ ਹਾਜੀ ਨੇ ਤੇਰੇ ਕੋਲ ਸਿੱਖਿਆ, ਕਿਉਂਕਿ ਤੂੰ ਕਹਿੰਦਾ ਹੁਣ ਅਸੀਂ ਸਿਮਰਨ ਦਾ ਟਾਈਮ। ਉਸਤਾਦ ਜੀ ਉਹਨੇ ਫਿਰ ਭਾਈ ਜੀ ਤਿੰਨ ਫੈਰ ਕੀਤੇ ਸਿੱਧੇ ਹੀ, ਆਹੋ ਵੱਜਿਆ ਜੀ ਨੂੰ ਅੱਜ ਭਾਈ, ਡਾਈਆਂ ਮਾਰ ਕੇ ਕਦੇ ਆਇਆ ਨੂੰ, ਕਦੇ ਆਇਆ ਨੂੰ, ਕਦੇ ਆਇਆ ਨੂੰ, ਮੈਟ੍ਰਿਕਸ ਫਿਲਮ ਟਾਈਪ ਨੀ ਜਿਹੜਾ, ਆਹੋ ਉਹ ਮੈਂ ਵੇਖ ਕੇ ਮੈਂ ਕਿਹਾ ਯਾਰ ਆਹ ਤੇ ਮੈਂ ਵੀ ਕੀਤਾ ਸੀ। ਉਹ ਸਿੱਧੇ ਨਾ ਸਮੋਸਿਆਂ ਵਾਲੀ ਦੁਕਾਨ ਤੇ ਵੱਜੇ ਭਾਈ, ਉਹਦਾ ਤਾਂ ਫਿਰ ਨੁਕਸਾਨ ਅਸੀਂ ਭਰਿਆ। ਠੀਕ, ਉਹ ਭਾਈ ਯਾਰ ਉੱਥੋਂ ਕਾਫਲਾ ਅੱਗੇ ਵੀ ਲੈ ਕੇ ਜਾ ਚੌਂਕ ਚੁੱਕ, ਅਸੀਂ ਚਲੇ ਗਏ, ਮੈਂ ਆਪਣੇ ਘਰ ਚਲਾ ਗਿਆ, ਉਹ ਆਪਣੇ ਘਰ ਚਲਾ ਗਿਆ। ਚਲੋ ਮੁੱਕੀ ਗੱਲ, ਸਿਮਰਨ ਕਿੱਥੇ ਆ? ਰਾਤੀ 3 ਵਜੇ ਨਾ ਮੈਨੂੰ ਸਿਮਰਨ ਦਾ ਫੋਨ ਆ ਗਿਆ, ਰਾਤ ਦੇ 3 ਵਜ ਗਏ ਸਾਰ ਜਾ ਕੇ ਫੇਰ ਸਿਮਰਨ ਤੇ। 3 ਵਜੇ ਦਾ ਸਿਮਰਨ ਦਾ ਫੋਨ ਆਇਆ, ਸਿਮਰਨ ਦਾ ਮੈਨੂੰ ਫੋਨ ਆਇਆ। ਮੈਂ ਹੁਣ ਉਸਤਾਦ ਜੀ ਸੁੱਤਾ ਪਿਆ, ਮੈਂ ਵੇਖਿਆ, ਮੈਂ ਕਿਹਾ 3 ਵਜ ਗਏ ਸਿਮਰਨ ਦਾ ਫੋਨ, ਅੱਲਾ ਖੈਰ ਕਰੇ, ਮੈਂ ਕਿਹਾ ਅੱਜ ਨੇ ਫੇਰ ਕੋਈ ਚੰਨ ਚਾੜਤਾ। ਮੈਂ ਉਸਤਾਦ ਜੀ ਸਿਫਰ ਕੋਠੇ ਤੇ ਉੱਪਰ ਚਲਾ ਗਿਆ 3rd ਫਲੋਰ ਤੇ, ਮੈਂ ਫੋਨ ਸੁਣਿਆ ਤੇ ਹਾਜੀ ਸਾਹਿਬ ਦਾ, ਸਿਮਰਨ ਦੇ ਫੋਨ ਤੋਂ। ਖੈਰ ਕਹਿੰਦੇ ਯਾਰ ਮੇਰਾ ਕੋਟ ਤੇਰੇ ਵੱਲ ਕੋਲ ਰਹਿ ਗਿਆ, ਉਹ ਮੈਨੂੰ ਯਾਦ ਨੀ ਰਿਹਾ ਦੇਣ ਦਾ। ਉਹਨੇ ਕਿਹਾ ਕੋਟ ਦੇ ਵਿੱਚ ਲੱਖਪਤ ਵੀ ਸੀ, ਕੋਟ ਲੱਖਪਤ। ਠੀਕ ਹੈ, ਉਹ ਮੈਨੂੰ ਕਹਿੰਦਾ ਕੋਟ ਤੇਰੇ ਵੱਲ ਰਹਿ ਗਿਆ, ਮੈਨੂੰ ਯਾਦ ਹੀ ਨਹੀਂ ਰਿਹਾ ਦੇਣ ਦਾ ਨਾ। ਮਾਰੀ ਬੇਗਮ ਕੋਟ ਲੈ ਕੇ ਆ, ਕੋਟ ਹੈ ਕਿੱਥੇ ਸੀ ਉਸ ਟਾਈਮ? ਸਾਹ ਜੀ ਮੇਰੇ ਕੋਲ ਸੀ, ਤੂੰ ਘਰ ਲੈ ਗਿਆ? ਮੈਂ ਘਰ ਲੈ ਗਿਆ, ਪਾਇਆ ਮੈਨੂੰ ਠੰਡ ਲੱਗਣੀ ਜੀ, ਘਰ ਆਇਆ, ਯਾਦ ਨਹੀਂ ਰਿਹਾ ਦੇਣ ਦਾ। ਉਸਤਾਦ ਜੀ ਜਦੋਂ ਸਵੇਰ ਦੇ ਵਜੇ ਨਾ 8,
ਮਸਜਿਦਾ ਜੀ ਸਾਹਿਬ ਦੇ ਘਰ ਕੋਟ ਲੈ ਕੇ ਫਿਰ ਭਾਈ ਸਾਹਿਬ ਨੇ ਮੈਨੂੰ ਮੈਂ ਕੋਟ ਆਈ ਸਾਹਿਬ ਨੂੰ ਦਿੱਤਾ ਮੈਂ ਕਿਹਾ ਆਈ ਸਾਹਿਬ ਚੈੱਕ ਕਰ ਲਓ ਛਾਵਾਂ ਛੂਮਾ ਮੈਨੂੰ ਤਾਂ ਕੁਛ ਨਹੀਂ ਲੱਭਾ ਤੁਸੀਂ ਚੈੱਕ ਕਰ ਲਓ ਉਹਨੇ ਭਾਈ ਫੋਲਿਆ ਕਹਿੰਦਾ ਪੂਰੇ ਆ ਪੈਸੇ ਅੱਛਾ ਜੀ ਹਾਂਜੀ ਉਸ ਆਈ ਪਤਾ ਨਹੀਂ ਕੀ ਹੋਇਆ ਅੱਛਾ ਮੈਨੂੰ ਕਹਿੰਦਾ ਫੈਸਲ ਸਾਹਿਬ ਉਰੇ ਆਓ ਜ਼ਰਾ ਗੱਲ ਸੁਣੋ ਮੈਂ ਕਿਹਾ ਹਾਂਜੀ ਆਈ ਸਾਹਿਬ ਉਹਨੇ ਜੇਬ ਚ ਹੱਥ ਮਾਰਿਆ ਤੇ ਚੈੱਕ ਕੱਢਿਆ ਮੈਨੂੰ ਕਹਿੰਦਾ ਲੈ ਚੈੱਕ ਮੇਰੀ ਬੇਟੀ ਤੇ ਮੇਰੀ ਬੇਟੀ ਦੀ ਜ਼ਿੰਦਗੀ ਤੋਂ ਚਲਾ ਜਾ ਫਿਰ ਫੋਨ ਕਰਕੇ ਕਹਿੰਦਾ ਆ ਜਰਾ ਫੈਸਲਾ ਇੱਧਰ ਜਾਣਾ ਸੀ ਕੰਮ ਇੱਕ ਢਿੱਡੋ ਨੇ ਤੈਨੂੰ ਜਵਾਈ ਵੀ ਸਮਝਿਆ ਵਾ ਤੇ ਢਿੱਡੋ 15 ਕੁ ਮਿੰਟ ਬਾਅਦ ਜਦੋਂ ਉਹਨੂੰ ਯਾਦ ਹੁੰਦਾ ਤੈਨੂੰ ਚੈੱਕ ਵੀ ਦੇ ਦਿੰਦਾ ਤੇ ਤੂੰ ਚੈੱਕ ਫੜ ਲਾ ਉਹਦੇ ਕੋਈ ਇੱਕੋ ਵਾਰੀ ਮੈਂ ਚੈੱਕ ਨੂੰ ਕੀ ਕਰਨਾ ਮੈਨੂੰ ਕੀ ਪਤਾ ਕਿੱਥੋਂ ਕੈਸ਼ ਹੋਣਾ ਕੀ ਇਹਨੂੰ ਰੁਪਇਆ 2200 ਦੇ ਇਹਨੇ ਸ਼ਹਿਰ ਛੱਡ ਜਾਣਾ ਸੀ ਨਹੀਂ ਫੇਰ ਇਹਨੇ ਸਿਮਰਨ ਦੇ ਧੀ ਰਾਣੀ ਕਹਿ ਕੇ ਘਰੋਂ ਨਿਕਲਣਾ ਸੀ ਯਾਤਰਾ ਕੇ 2200 ਰੁਪਈਏ ਦੇ ਵਿੱਚ ਨਹੀਂ ਉਧਰੋਂ ਮੈਂ ਕਿਹਾ ਮੈਂ ਉਹ ਮਾਈ ਵੱਲ ਵੀ ਜਾਵਾਂ ਜਿਹੜੀ ਰਿਸ਼ਤੇ ਕਰਾਉਣ ਵਾਲੀ ਮਾਈ ਮੈਂ ਕਿਹਾ ਉਹਨੂੰ ਮੈਂ ਸਮਝਾਵਾਂ ਆਪਣੇ ਮੁੰਡੇ ਨੂੰ ਸਮਝਾ ਦੇਣਾ ਕੰਮ ਖਰਾਬ ਕਰ ਦੇਣਾ ਮੈਂ ਉਹਦੇ ਘਰ ਗਿਆ ਮੈਂ ਕਿਹਾ ਮੈਂ ਉਹਦਾ ਚੇਤਾ ਕਰਾਂ ਮਜ਼ਾਕ ਨਾ ਗਿਆ ਮੈਨੂੰ ਕਹਿੰਦੀ ਕੀ ਹੋਇਆ ਮੈਂ ਕਿਹਾ ਤੇਰੇ ਮੁੰਡੇ ਨੇ ਹਾਜੀ ਨੂੰ ਕਤਲ ਕਰਤਾ ਓਏ ਤੂੰ ਝੂਠ ਕਹਿ ਮੈਂ ਝੂਠ ਹੀ ਕਹਿਤਾ ਭਾਈ ਖਾਲਾ ਨੇ ਚੂੜੀਆਂ ਤੋੜਤੀਆਂ ਯਕੀਨ ਕਰ ਉਹ ਮੈਂ ਭਾਈ ਮੇਰੇ ਰੰਗ ਉੱਡ ਗਏ ਫਰੀਦ ਮੇਰੇ ਰੰਗ ਉੱਡ ਗਏ ਮੈਂ ਕਿਹਾ ਹਾਲੇ ਹੀ ਮੈਂ ਮਜ਼ਾਕ ਲੱਗਾ ਸੀਗਾ ਮੈਨੂੰ ਕਹਿੰਦੀ ਨੈਕਸਟ ਇੰਜ ਦਾ ਮਜ਼ਾਕ ਨਹੀਂ ਕਰਨਾ ਚੱਲ ਹੁਣ ਚੂੜੀਆਂ ਨਵੀਆਂ ਲਿਆ ਕੇ ਦਿੱਲ ਤੇ ਸੱਟ ਲੱਗੀ ਉਹਦੇ ਤੂੰ ਖਬਰਦਾਰ ਇੰਜ ਦਾ ਮਜ਼ਾਕ ਕੀਤਾ ਉਹ ਮੇਰੇ ਖਾਬਾਂ ਦਾ ਹਾਜੀ ਹੈ ਮੇਰਾ ਦੇਸਾਂ ਦਾ ਹਾਜੀ ਆਹੋ ਉਹ ਕਹਿੰਦੀ ਮੇਰੇ ਖਾਬਾਂ ਦਾ ਹਾਜੀ ਹੈ ਮੈਂ ਉਹਨਾਂ ਨੂੰ ਸਮਝਾਇਆ ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾਓ ਜ਼ਰਾ ਮੈਂ ਉਸਦਾ ਜੀ ਫਿਰ ਉਦੋਂ ਘਰ ਆ ਗਿਆ ਭਾਈ ਯਾਰ ਸਿਮਰਨ ਕਿੱਥੇ ਹੈ ਸਿਮਰਨ ਦਾ ਹੀ ਮੈਂ ਤੁਹਾਨੂੰ ਦੱਸਣ ਡਿਆ ਸਿਮਰਨ ਦਾ ਹੀ ਮੈਂ ਦੱਸਣ ਡਿਆ ਵਾ ਤੁਹਾਨੂੰ ਕੋਈ ਸਿਮਰਨ ਨਾਲ ਕੰਮ ਉਹ ਯਾਰ ਉਹਦਾ ਸਿਮਰਨ ਨਾਲ ਰੌਲਾ ਵਾ ਦੱਸੇ ਉਹਦਾ ਮੇਰਾ ਰੌਲਾ ਉਧਰੋਂ ਹਾਜੀ ਨੇ ਵਿਆਹ ਤੂੰ ਹਾਜੀ ਨੂੰ ਛੱਡ ਤੂੰ ਸਿਮਰਨ ਨੂੰ ਲੈ ਕੇ ਜਾ ਵਿਆਹ ਕਰ ਉਸਤਾਦ ਜੀ ਉਧਰੋਂ ਹਾਜੀ ਸਾਹਿਬ ਟਿਕਣ ਤੇ ਫੇਰ ਹੀ ਹੈ ਉਹ ਹਾਜੀ ਨੂੰ ਕੁਛ ਕਹਿਣ ਤੂੰ ਆਪ ਹੀ ਭੱਜਾ ਫਿਰਦਾ ਕਦੀ ਖਾਲਾਂ ਨਾਲ ਕਦੀ ਹਾਜੀ ਵੱਲ ਕਦੀ ਉਹਦੇ ਮੁੰਡੇ ਨਾਲ ਚੇਦਾ ਕਦੀ ਬਦਮਾਸ਼ ਤੂੰ ਆਪ ਹੀ ਨਹੀਂ ਹਟਣ ਦਿਆ ਤੇਰਾ ਤੇਰਾ ਜ਼ੇਹਨ ਨਹੀਂ ਹੈਗਾ ਸਿਮਰਨ ਨਾਲ ਵਿਆਹ ਕਰਨ ਦਾ ਉਸਤਾਦ ਜੀ ਮੇਰਾ ਜ਼ੇਹਨ ਹੈ ਨਾ ਸਿਮਰਨ ਨੇ ਕਿਹਾ ਜੇ ਮੇਰੇ ਅੱਬੂ ਨੇ ਕਰ ਦਿੱਤਾ ਨਾ ਵਿਆਹ ਤੇ ਸਾਡੀ ਫਿਰ ਨਹੀਂ ਸ਼ਾਦੀ ਹੋਣੀ ਮੈਂ ਨਹੀਂ ਕਰਨਾ ਮੈਂ ਤੈਨੂੰ ਮਾਫ਼ ਨਹੀਂ ਮੈਂ ਤੇ ਉਹਨਾਂ ਨੂੰ ਵੀ ਸਮਝਾਉਣ ਡਿਆ ਕਿ ਆਪਣੀਆਂ ਉਮਰਾਂ ਵੇਖੋ ਤੁਸੀਂ ਕਿਹੜੇ ਕੰਮ 'ਚ ਪਏ ਹੋ ਉਹ ਕਿੱਥੋਂ ਮੰਨਣ ਡਿਆ ਫਿਰ ਉਹਨਾਂ ਦਾ ਕਰਾ ਪਹਿਲੇ ਮੈਂ ਕਿੱਥੋਂ ਕਰਾਵਾਂ ਉਸਤਾਦ ਜੀ ਫਿਰ ਮੇਰਾ ਨਹੀਂ ਹੋਣਾ ਸਿਮਰਨ ਦੇ ਨਾਲ ਆਪਣੇ ਨੂੰ ਹੀ ਭੱਜਾ ਫਿਰਨ ਦਿਆ ਵਾ ਅੱਛਾ ਜੀ ਉਹ ਚੂੜੀਆਂ ਤੋੜਨ ਤੋਂ ਬਾਅਦ ਸੁਣ ਲਓ ਸ਼ਾਇਦ ਅੱਗੇ ਉਹ ਨਹੀਂ ਯਾਰ ਮੈਂ ਉਹਨੂੰ ਸਮਝਾਇਆ ਅੱਛਾ ਜੀ ਉਹਨੇ ਚੂੜੀਆਂ ਤੋੜਤੀ ਉਹਨੇ ਕਹਿੰਦਾ ਇਦਾਂ ਦਾ ਮਜ਼ਾਕ ਨਾ ਕਰੀ ਮੈਂ ਘਰ ਆ ਗਿਆ ਉਸਤਾਦ ਜੀ ਫਿਰ ਵਾਪਸ ਆਹੋ ਅੱਛਾ ਮੈਂ ਘਰ ਆਇਆ ਵਾਂ ਉਸਤਾਦ ਜੀ ਅੱਖ ਮੇਰੀ ਫੇਰ ਫੜ ਗਈ ਪਈ ਓਏ ਹੋਏ ਮੈਂ ਕਿਹਾ ਅੱਲਾ ਖੈਰ ਕਰੇ ਉੱਥੇ ਫਿਰ ਆਇਆ ਫੋਨ ਸਿਮਰਨ ਦਾ ਤੁਹਾਡੀ ਨੂੰਹ ਦਾ ਅੱਛਾ ਅੱਛਾ ਸ਼ੁਕਰ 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 ਹੈ ਸਿਮਰਨ ਦਾ ਫੋਨ ਆਇਆ ਕਹਿੰਦੀ ਅੱਬੂ ਬੜੇ ਗੁੱਸੇ 'ਚ ਨਿਕਲੇ ਆ ਸਿਮਰਨ ਨੇ ਫੋਨ ਕਰਕੇ ਕਿਹਾ ਅੱਬੂ ਬਾਹਰ ਨਿਕਲ ਗਏ ਆ ਗੁੱਸੇ 'ਚ ਤੇ ਇੱਕ ਨਹਿਰੀ ਪਾਣੀ ਦੀ ਕੈਨ ਦੇ ਜੀ ਉਹ ਤੇ ਕੋਈ ਰੌਲਾ ਨੀ ਨਹੀਂ ਕਿਉਂ ਨੀ ਰੌਲਾ ਉਹਦਾ ਮੁਲਾਜ਼ਮ ਲੱਗਾ ਮੈਂ ਉਹਨਾਂ ਦਾ ਯਾਰ ਸਹੁਰਾ ਪਿਓਵਾਂ ਵਜਾ ਹੁੰਦਾ ਮੈਂ ਪਾਣੀ ਭਰਨ ਵਾਲਾ ਵਾ ਉਹਨਾਂ ਦਾ ਤੇ ਪਾਣੀ ਭਰਿਆ ਲੋਕਾਂ ਨੇ 15-15 ਸਾਲ ਲੋਕਾਂ ਨੇ ਪਾਣੀ ਭਰਿਆ ਕਿਹੜੇ ਬੰਦੇ ਮਮਤਾਂ ਦਾ ਰਾਂਝਾ ਸਾਹਿਬ ਜਿਹੜੇ ਨੇ ਹਾਂਜੀ ਰਾਂਝਾ ਜਿਹੜੇ ਰਾਂਝਾ ਹੀਰ ਰਾਂਝਾ ਰਾਂਝੇ ਨੇ 12 ਸਾਲ ਮੱਝਾਂ ਚੁਰਾਈਆਂ ਤਨਖਾਹ ਨਹੀਂ ਲੈਂਦਾ ਨਹੀਂ ਜਿਹੜਾ ਕੋਟ ਲੈ ਕੇ ਸਾਈਡ ਤੇ ਬੈਠਾ ਰਿਹਾ ਉਦੋਂ ਨੀ ਗੈਰਤ ਜਾਗੀ ਜਾਗਣ ਦੀ ਉਹ ਨਹੀਂ ਉਦੋਂ ਤੇ ਯਾਰ ਮੈਂ ਉਹ ਹਾਜੀ ਨਾਲ ਲੱਗਿਆ ਰਾਂਝੇ ਨੇ 12 ਸਾਲ ਮੱਝਾਂ ਚੁਰਾਈਆਂ ਇਹਨੇ 15 ਮਿੰਟਾਂ 'ਚ ਨਾਲ ਦੇਣ ਦੀਆਂ 2 ਚੁਰਾ ਲਈਆਂ ਸਿਮਰਨ ਦਾ ਫੋਨ ਆਇਆ ਭਾਈ ਸਾਹਿਬ ਬਹੁਤ ਗੁੱਸੇ 'ਚ ਨਿਕਲੇ ਅੱਬੂ ਕਹਿੰਦੀ ਗੁੱਸੇ 'ਚ ਨਿਕਲੇ ਨੇ ਅੱਛਾ ਮੈਂ ਸਹੀ ਗੱਡੀ ਨੂੰ ਕਿਹਾ ਤੂੰ ਆ ਜਾ ਆਹੋ ਅੱਛਾ ਮੈਂ ਗੱਡੀ ਨੂੰ ਕਿਹਾ ਮਾਰੀ ਸਿੱਧਾ ਸਿਮਰਨ ਦੇ ਘਰ ਕਿਹੜੀ ਗੱਡੀ ਮੋਟਰਸਾਈਕਲ ਆਪਣੀ ਜਿਹੜੀ ਹੈ ਉਹ ਗੱਡੀ ਅੱਛਾ ਮੈਂ ਦਰਵਾਜ਼ਾ ਖੜਕਾਇਆ ਬਾਹਰ ਸਿਮਰਨ ਆਈ ਮੈਂ ਕਿਹਾ ਅੱਬੂ ਕਿਤੇ ਕਹਿੰਦੀ ਚੌਂਕਲ ਨੂੰ ਗਏ ਹਾਂਜੀ ਸਭ ਚੌਂਕਲ ਨੂੰ ਹੀ
अच्छा फिर मैं आई साहब कितने कहती चौंक वाल गए ये तू स्टोरी अगे सुनाती है चौंक वाल गए अगे तेरे तीन भरा सी गुंडे नहीं उस्ताद जी नवा सिस्टम खुले सी भाई अगला कट्टा खुल गया अगला कट्टा खुल गया भाई मैं गया रात दे 12 बजे आई साहब चौंक च की करन दे अच्छा रात दे 12 बजे से रात दे 12 बजे से अच्छा फिर उस्ताद जी मैं ना चौंक वाल गया वा मैं चौंक च भी कोई नहीं मैं खोला खैर करे मैं फिर सीधा रिश्ते कराने लई माई नहीं घर चला गया हाजी उधर जालम समाज दे विचो मैं अज हूं साइड खलोता मैं सुन डे अच्छा एदी जिंदगी एदा तिना चो जगह ते ही आ उधर उस हाजी दे घर जांदा ते सिमरन हाजी बाहर आके चेक दे दिंदा उधर जांदा ते ओ माई चौंक वाल जाता अग मुंडा खलोता तिना जगह से जिंदगी है बस आहो नहीं उस्ताद जी मैं सुनी उ हाजी कहता जे मैं नसना ही हों तो मैं बहुत पहले नस देना से नहीं यार अच्छा यार अगे तोर फिर मैं सुन दिया सारी गुफ्तगू अच्छा फिर उस्ताद जी ओ भाई उस तो बाद मैं उधर लुक के गल सुन हाजी ने मैं उतो वेख लिया पिछली साइड माई ने जो वेखिया माई बुढ़ी सी अच्छा फिर नहीं चेक दिता चेक ओने हुण मैनू चेक दिता कहिंदा माई दे मुंडे नूं मना कातो शादी तो चेक जिहड़ा दूसरा सी आहो अच्छा ए दूजा चेक सी ओ जिहड़ा अच्छा अच्छा ब्रांचा नी चो कैश होना शफिया चेक अच्छा मैं चेक जोड़ बजुर्ग मूह ते मारे मैं आई सब तुम मेनू की समझे मैं उदा ही काम कर दिया जेब चो एक एल्बम कढ़िया कहिंदा हाजी साहब ओने नहीं मन्ना होर औरतां देख चेक सुट के ना क्या है साहब तुम्हें रहन दो मेरी सस भी जी बेवा बारे सोच नहीं यार इन्हें चेक ही समझे 1.5 लाख वाला बाद चो आन के इन्हें वेख्या तो 800 वाला बोट निकलिया भाई बोंड अच्छा फिर तू चेक सेड़ता फिर उस्ताद जी फिर उस तो बाद मैं की कीता ਉਹਦੇ ਮੁੰਡੇ ਨੂੰ ਭਾਈ ਮੈਂ ਲੈ ਗਿਆ ਫਿਲਮ ਅੱਛਾ ਤੂੰ ਉਹਨੂੰ ਹਾਜੀ ਨੂੰ ਕੀ ਕਿਹਾ ਚੈੱਕ ਮਾਰ ਕੇ ਮੈਂ ਉਹਦੇ ਕਰਦਾ ਮੈਂ ਹਾਈ ਸਾਹਿਬ ਨੂੰ ਕਿਹਾ ਮੈਂ ਕਿਹਾ ਉਸਦਾ ਜੀ ਕੰਮ ਵੀ ਨੇਕੀ ਦਾ ਸਾਡੇ ਲੋਕ ਨਾ ਪਤਾ ਨਹੀਂ ਕੀ ਸਮਝਦੇ ਨੇ ਮੈਂ ਫਿਰ ਸੋਚਿਆ ਮੈਂ ਬੇਵਾ ਦੀ ਸ਼ਾਦੀ ਹੋ ਜਾਏਗੀ ਬੇਵਾ ਨਾਲ ਸ਼ਾਦੀ ਕਰਨਾ ਵੀ ਚਲੋ ਬੱਚੇ ਨੂੰ ਇੱਕ ਨੂੰ ਪਿਓ ਮਿਲ ਜਾਏਗਾ ਉਹ ਮੈਂ ਹਾਂ ਨਾ ਉਸਤਾਦ ਜੀ ਉਹਦੇ ਮੁੰਡੇ ਨੂੰ ਨਾ ਲੈ ਕੇ ਜਾ ਰਿਹਾ ਮੈਂ ਕਿਹਾ ਯਾਰ ਖਾਣਾ ਛਾਣਾ ਖਾਈਏ ਨਾਲੇ ਫਿਲਮ ਵਿਖਾ ਕੇ ਲਿਆਣਾ ਤੈਨੂੰ ਉਹ ਮੈਂ ਨਾ ਹੁਣ ਹਾਜੀ ਦੀਆਂ ਉਹ ਤੋਂ ਤਰੀਫਾਂ ਵੀ ਕਰਨ ਡਿਆ ਮੈਂ ਕਿਹਾ ਇਹ ਸਭ ਬਹੁਤ ਅੱਛੇ ਉਹ ਨੋ ਡਾਊਟ ਫਰੀਦ ਵੈਸੇ ਹੀ ਬਹੁਤ ਅੱਛਾ ਸੀਗਾ ਅੱਛਾ ਤੂੰ ਯਾਨੀ ਕਿ ਹਾਜੀ ਦੀਆਂ ਫਜ਼ੀਲਤਾਂ ਬਿਆਨ ਕਰ ਰਿਹਾ ਦੇਖ ਕਿ ਇਹ ਆਪਣੀ ਵਾਲਦਾ ਦੇ ਉਹਦੇ ਨਾਲ ਨਿਕਾਹ ਕਰਾ ਕੇ ਮੰਨ ਜਾ ਅੱਛਾ ਮੈਂ ਕਿਹਾ ਯਾਰ ਦੇਖ ਯਾਰ ਪਤਾ ਗੱਲ ਕੀ ਆ ਘਰ ਦੀ ਗੱਲ ਆ ਇਹ ਨਹੀਂ ਯਾਰ ਹਾਜੀ ਬੰਦਾ ਚੰਗਾ ਵਾ ਬੰਦਾ ਚੰਗਾ ਹੈਗਾ ਵਾ ਨਸ਼ਾ ਪੱਤਾ ਕੋਈ ਨਹੀਂ ਕਰਦਾ ਸਹੀ ਗੱਲ ਆ ਉਹ ਕਹਿੰਦਾ ਠੀਕ ਆ ਮੇਰੀ ਇੱਕ ਸ਼ਰਤ ਆਪਣੀ ਉਮੀਦ ਉਹਦੇ ਨਾਲ ਨਿਕਾਹ ਪੜਾ ਦਿੰਦਾ ਕੀ ਸ਼ਰਤ ਕੀ
ਕਹਿੰਦਾ ਅੱਜ ਦੀ ਇੱਕ ਕੁੜੀ ਹੈ, ਆਪਣੀ ਕੁੜੀ ਦਾ ਵਿਆਹ ਮੇਰੇ ਨਾਲ ਕਰਾ ਦੇ, ਮੈਂ ਆਪਣੀ ਅੰਮੀ ਦਾ ਵਿਆਹ ਉਹਦੇ ਨਾਲ ਕਰਾ ਦਿੰਦਾ। वाकई ने गल सही कही है, मुहब्बत पिछे रह गई, तू तो दिहाड़ी कर चेक लैन जाता रात 12 बजे भी, तू अज कल चल जाना सवेरे 1 बजे भी, तेन सिमरन का फोन आ जाता, तू तो उन्होंने काम करने। उस्ताद जी मैं बड़ा फस गया यार, एक पाए मेरी मोहब्बत, एक पाए हाई साहब, एक पाए मेरा यार, एक पासे खाला, एक पाए वो रिश्ते कराने ली, एक पासे नहर, मैं फिर एक पासे चेक। उस्ताद जी ना, उस्ताद जी तुसी मोहब्बत नहीं कदे कीती, तुसी मोहब्बत कीती होवे ना तुहानू पता लगे। इहो जी कदी नहीं कीती, नहीं अपनी मोहब्बत पाउण लई ते मैं ब्रोकर बन जावां दिहाड़ियां लाई आ, नहीं यार मैं फिर भाई उधर मैं कहा मैं खाला नु समझावांगे अपनी उम्र दा चिट्टे झाटे। नहीं मुंडे ने जदों तैनूं कहा वी तू उधर मेरा करा, तू उत्थों आ गया फिर। उस्ताद जी उहनूं मैं कहा, मैं कहा अच्छा यार कुछ करदे आ। अच्छा हर पासे गल रखी जा, इत्थे गैरत जागनी चाहीदी सी कि कहदा ओए। नहीं नहीं यार उह मैनूं सिमरन दी इज्जत दा ख्याल सीगा। अच्छा जी, हुण मैं उछालदा कि उहनूं मैं कहंदा मैं करदा उहदे नाल, वाह वाह, तां कि उह हाजी नूं मार दिंदा, उह कोई मार्जन नहीं सीगा, वाह वाह फैसल देवगन। उस्ताद जी उधरों मैं क्या चलो मैं खाला नूं ना समझाना चिट्टा झाटा, मैं क्या की यानी कि उम्र का भी ख्याल नहीं तो फिर खाला ने घर मैं खाला लग गया। बस वो दो तीन जगह है उठे। अच्छा फिर ठीक हो गया, मैं उधर खाला लग गया हाँ, तो मैं ना खाला भाई बैड दे इंज करके लम्मे पई हुई यार प्लीज वो इंज करके नहीं पहन दिया नहीं नहीं एक बार उस्ताद जी ने इंज करके नहीं जड़ी पई होती लम्मे मैं देखिया तो मैं दरवाजा खड़काया। अच्छा पहले तू वेखिया बाद च दरवाजा खड़काया, आहो कैसी तेरी सेंस आ उस्ताद जी, तू वेखिया पहले ते बाद च तू दरवाजा जड़ी तू पहले चाटियां मारदे लोकां दे आणा जाणा मेरा घर है सी ना, लेकिन ओ तो बड़ी देर तू आउंदा, मैं ना दरवाजा खड़काया ते मेनू ना मासी कहंदी आया पुत्तर नंगे अंदर, आहो इंज पई नू ते वेख लिया ते आ वी जा, आहो मैं ना उहनां नू कहा मैं कहा मां जी तुहानू पता ही है की सिचुएशन बणी होई है। नहीं इहने जाके अंदर कहा कि मां जी उह ਮੈਂ ਚੈੱਕ ਮਰੋੜ ਕੇ ਸਿੱਟਿਆ ਸੀ ਇੱਥੇ ਹੀ ਆ ਕਿ ਲੈ ਗਿਆ ਅੱਜ ਮਾਂ ਜੀ ਨੇ ਕਿਹਾ ਪੁੱਤ ਮੈਂ ਹੁਣੇ ਤੂੰ ਚ ਘਟੀ ਆ ਸਾਰਾ ਕੁਛ ਉਹ ਲੈ ਗਿਆ ਚੈੱਕ ਅੱਜ। ਅੱਛਾ ਹਾਜੀ ਨੂੰ ਬੈਂਕ ਵਾਲੇ ਵੀ ਫੋਨ ਕਰਕੇ ਕਹਿੰਦੇ ਹੋਣੇ ਕਿ ਹਾਜੀ ਸਾਹਿਬ ਤੁਸੀਂ ਹਰ ਮਹੀਨੇ ਬਾਅਦ ਚੈੱਕ ਬੁੱਕ ਨਵੀਂ ਬਣਵਾ ਲੈਂਦੇ, ਤੁਹਾਡਾ ਚੈੱਕ ਬੈਂਕ 'ਚ ਆਉਂਦਾ ਕੋਈ ਨਹੀਂ, ਉਹਨੂੰ ਇਹ ਨਹੀਂ ਪਤਾ ਵੀ ਉਹ ਪਾੜੀ ਜਾਂਦਾ ਅੱਗੋਂ ਇਹ ਮਜੋੜ ਬਲੋੜ ਸਿੱਟੀ ਜਾਂਦਾ। ਚਲੋ ਇਹਦੇ ਮਗਰ ਬੈਂਕ ਵਾਲੇ ਫਿਰਨ ਸੀ ਉਹ ਲੈ ਲਾ ਚੈੱਕ ਚੈੱਕ ਲੈ ਲਾ ਸਾਲਿਆ ਸਾਡੀਆਂ ਮਹੀਨੇ ਦੀਆਂ 2 ਕਾਪੀਆਂ ਹਾਜੀ ਮੰਗੀ ਜਾਂਦਾ ਸਾਡੇ ਕੋਲ। ਅੱਛਾ ਭਾਈ ਮੈਂ ਖਾਲਾ ਦੇ ਮੂੰਹ ਤੇ ਰੌਣਕ ਮੇਰੇ ਵੱਲ ਵੇਖ ਕੇ ਨਾ ਖੁਸ਼ ਹੋ ਗਈ, ਕਹਿੰਦੀ ਮੈਂ ਰੱਬ ਕੋਲ ਕੁਛ ਹੋਰ ਵੀ ਮੰਗਦੀ ਤੇ ਰੱਬ ਨੇ ਮੈਨੂੰ ਦੇ ਦੇਣਾ ਸੀ। ਮੈਂ ਪਰੇਸ਼ਾਨ, ਮੈਂ ਕਿਹਾ ਕੀ ਹੋਇਆ? ਉਸ ਆਈ ਉਹਨੇ ਇੰਜ ਤਕੀਏ ਥੱਲੋਂ ਇੱਕ ਰੁਕਾ ਕੱਢਿਆ, ਕਹਿੰਦੀ ਇਹ ਹਾਜੀ ਨੂੰ ਦੇ ਦੇ ਨਾਲ 30 ਰੁਪਏ ਦਿੱਤੇ ਕਿ ਬੋਤਲ ਪੀ ਲਈ ਅੱਗੇ ਨਵੀਂ ਲੱਤ ਫੋੜ ਨਾਲ 30 ਰੁਪਏ ਦਿੱਤੇ ਬੋਤਲ ਪੀ ਬੋਤਲ ਪੀ ਕੇ ਧੁੱਕੇ ਫੜਾਉਂਦੇ ਰਹੇ ਨਾ ਫੈਸਲ ਭਾਈ। अच्छा गल ये कि हाजी ते जिहड़ी विचोलन सी ना उन्होंने कि बह के यदा हिसाब ला लिया, उन्हें कहा यह करैक्टर इदा का वा, उन्हें कहा लै मैं तेन हमने दिखाई है वेखी। अच्छा तू फिर रुका पड़िया सीधा हाजी के घर? मैं उन्होंने कहा मैं क्या माँ जी ये मैं कम जेब नहीं दिता फिर उस्ताद जी मैं मां जी नूं कहा मां जी तुहानूं अपने मुंडे का पता है ना, ओहनूं जे पता लग गया कि खत तुसीं लिख के दिता ते उहने मार देना तुहानूं, वो कहती प्यार करने वाले कभी डरते नहीं जो डरते उन्हें क्या तेरे को रिकॉर्डिंग है कोई? अच्छा फिर वो मैं ना फ्रीद वो जेब च पाया, मैं दिल रख के बाहर जाके पाड़ पुड़ देवांगे ठीक है, वो मैं फिर ताज जी जो बाहर लै गए ना तो उन्हें अपने मुंडे का लिखे कि वटे सटे से शादी करते हैं। मैं उस्ताद जी सिर फड़ के बह गया, मैं कहा यार की गेम चल रही है की करिए यार, मैं बड़ा उस्ताद जी अख नहीं फटकी अख मेरी, मैं जो घर गया वा मैं भाई रुका अपने कोलो लिखे अपना नाम दा। अच्छा कि फैसल दी शादी शाम तक कर दे सिमरन। अच्छा ओदे लो खाला लो खाला नु ले मैं तेरे नाल कर लांगी, तू फैसल दा शाम तक कर दे। मैं खत फड़ा मैं खाला ने दिता हाजी ने, मैं गया
हाजी थोड़ा जा ना खुश होया बड़ा उन्हें इंज करके वेख्या तो मैं लै भाई मैं घर आ गया हाजी का मैं आया फोन रात नूं तीन रात नूं नहीं दो बजे का टाइम से मैनू अजी कहिंदा फैसल मेरे घर आ मैं कहा जी साहब खैर है कहिंदे यार तेरे नाल जिंदगी दी बहुत इंपोर्टेंट गल करनी अजी साहब ने क्या घर आए ने क्या बुआ खोलो मैं तड़िए च बैठा नहीं इन्हें इतने क्यों रेगा अजी साहब ने घर आ कहिंदा घर की पिछे देखो आ देखो ते ओह कहिंदे की करन दिया वा ते घुग्गू करके रोटी खा किचन दे विच रोटी चोरी कर रहे अच्छा तू फिर चला गया घर साई मैं कहा की गल खैर है कहिंदे यार आ यार अज कहते मैं दिल नरम हो गया मोम हो गया ते मेरा पुत्र घर आ फौरन फिर उस्ताद जी मैं रात दो ढाई हुए ना उस्ताद जी मैं नवी शर्ट इस्त्री की थी टाई शाई लाई गड्डी नु किक मारी मैं सीधा घर इन्हें शर्ट इस्त्री की थी तो लाल हुई सी वो कितने जेब च कैचअप सी वो भी इस्त्री कर अच्छा सीधा सिमरन दे घर हां मैं दरवाजा खड़काया सिमरन बाहर मैं गया अबू कितने ने कहती क्यों गल नूं गए यार वो सिगरेट लैन चला गया सी सिगरेट भी पींदा जी आज सिगरेट पींदा केड़ा पींदा सी डेविड डेविड गोल्डी जेड़े उन्हें लभ जे पी जांदा अच्छा चल ओ होना मैं उन्हें पीछे मैं कहा ए पापा ने मेनू बुलाया सीगा पापा बन गया हुन ओए उन्हें मैं पापा ओदे पापा ने बुलाया सी पापा ने बुलाया सी मैं कहा ਕਹਿੰਦੀ ਚੌਂਕਲ ਨੂੰ ਨਿਕਲੇ ਫੈਸਲ ਤੂੰ ਵੇਖ ਲੈ ਚੌਂਕਲ ਨਹੀਂ ਗਏ ਮੈਂ ਕਿਹਾ ਮੈਂ ਅੰਦਰ ਬਹਿਣਾ ਤੈਨੂੰ ਉਹ ਕਿਤੇ ਅੱਛਾ ਤੂੰ ਕਹਿੰਦਾ ਅੰਦਰ ਬਹਿਣਾ ਮੈਂ ਕਿਹਾ ਮੈਂ ਅੰਦਰ ਬਹਿਣਾ ਕਹਿੰਦੀ ਨਹੀਂ ਅੱਬੂ ਨਹੀਂ ਘਰ ਹੈਗੇ ਮੈਂ ਨਹੀਂ ਮੈਂ ਬਾਹਰ ਪਰਦਾ ਔਰਤ ਇੰਨੀ ਦੇਰ ਨੂੰ ਆਈ ਸਭ ਆ ਗਏ ਭਾਈ ਸਾਹਿਬ ਨੇ ਸਿਮਰਨ ਨੂੰ ਕਿਹਾ ਤੂੰ ਮੰਦਰ ਜਾਓ ਉਹ ਭਾਈ ਆਪਣੇ ਚਲੀ ਗਈ ਕਮਰੇ 'ਚ ਭਾਈ ਸਾਹਿਬ ਨੇ ਮੈਨੂੰ ਉਸਤਾਦ ਜੀ ਗਲੇ ਲਾਇਆ ਮੇਰਾ ਮੱਥਾ ਚੁੰਮਿਆ ਮੇਰੀਆਂ ਅੱਖਾਂ 'ਚ ਪਾਣੀ ਫਰੀ ਤੈਨੂੰ ਪਤਾ ਮੈਂ ਇੱਥੇ ਇਮੋਸ਼ਨਲ ਹੋ ਗਿਆ ਸੀ अच्छा पहली वारी इन्नी जदोजहद करने तों बाद किन्ना उन्होंने कुटाया भी इन्हूं शेर दे पिंजरे च सिटिया सप्पां नाल लड़ाया गुड्डे इन्हूं पवाए इन्हूं मरवाया अच्छा जी उन्होंने मेरा मत्था चुमिया ते मैनूं एक महसूस होया कि मेरे बाप ने मैनूं अच्छा फिर उन्हें ताजी मेरा मत्था चुमिया ते नाल ना उन्हें जेब चों चैक कढ़िया मैनूं कहिंदा चैक ले लै अच्छा फिर उन्हें चेक दिता मैं लेना चेक ओदी गल उथे ही सी जफी उन्हें कातों पाई वैसे ही कहिंदा मैं तू चंगा लगा खत नहीं सी दिता उन्हें मैं शादी नहीं करनी ताड़ी बरादरी और साड़ी और ठीक है मेरी बेटी की जिंदगी तो दफा हो गया तू उत्थे कहना सी तू कहना सी हाजी मैं तेरे लिए इतना कुछ किया यार मैं उन्हें कहा फिर वो नहीं आसान नहीं बोलते कहते तेन पैसे नहीं दे रहे पेमेंट लै इन्हें जो कुछ किया तो पैसे लै अच्छा फिर उस्ताद जी उन्हें जो मैं चेक दिता ना तो मैं चेक मचोड़ मचोड़ के उन्हें वापस करता मैं नहीं ऐसा फिर मैं एक चीज जेन च रख ली मैं यार जी चीज किस्मत च नहीं ना ਉਹ ਨਹੀਂ ਮਿਲ ਸਕਦੀ ਜਿੰਨੀ ਮਰਜ਼ੀ ਜੋ ਮਰਜ਼ੀ ਕਰ ਲਓ ਤੇ ਦੂਸਰੀ ਗੱਲ ਹੈ ਕੁੜੀ ਦਾ ਪਿਓ ਆ ਇਹਦੀ ਵੀ ਮੈਂ ਇੱਜ਼ਤ ਨਾਲ ਨਹੀਂ ਕੀਤੀ ਇਹਦੀ ਇੱਜ਼ਤ ਨਾਲ ਨਾ ਮੈਂ ਨਸਣਾ ਗੈਰਤਮੰਦ ਲੋਕ ਆ ਤੈਨੂੰ ਪਤਾ ਹਾਂ ਫਿਰ ਉਸਤਾਦ ਜੀ ਮੈਂ ਕਿਹਾ ਅੱਛਾ ਆਈ ਸਾਹਿਬ ਆ ਚੈੱਕ ਵੀ ਤੁਹਾਡਾ ਸਾਰਾ ਕੁਝ ਮੈਂ ਬਗੈਰ ਸਿਮਰਨ ਵੀ ਤੁਹਾਡੀ ਮੈਂ ਨਿਕਲ ਜਾਣਾ ਜਾ ਸਿਮਰਨ ਜੀ ਲੈ ਆਪਣੀ ਜ਼ਿੰਦਗੀ ਮੈਂ ਉਹਨੂੰ ਕਹਿਤਾ ਉਸਤਾਦ ਜੀ ਅੱਛਾ ਮੈਂ ਉਸਤਾਦ ਜੀ ਉੱਥੋਂ ਰੋਂਦਾ ਰੋਂਦਾ ਨਾ ਉਸਤਾਦ ਜੀ ਮੈਂ ਨਿਕਲਿਆ ਨਾ ਜਦੋਂ ਤੇ ਮੈਨੂੰ ਉੱਤੋਂ ਬਾਲਕੋਨੀ ਤੋਂ ਸਿਮਰਨ ਨੇ ਆਵਾਜ਼ ਮਾਰੀ ਫੈਸਲ ਮੈਂ ਉਸਤਾਦ ਜੀ ਇੰਜ ਟਰਨ ਲਈ ਵੇਖਿਆ ਮੇਰੀ ਜਾਨ ਚ ਜਾਨ ਆਈ ਉਹ ਮੈਨੂੰ ਆ ਕੇ ਕਹਿੰਦੀ ਮੈਂ ਤੈਨੂੰ ਕਦੇ ਨਹੀਂ ਇੰਜ ਵੇਖਿਆ ਕੀ ਹੋਇਆ ਓਏ ਮੈਂ ਕਿਹਾ ਤੇਰੇ ਪੂ ਨਹੀਂ ਮੰਨਦੇ ਪਏ ਮੈਨੂੰ ਚੈੱਕ ਦੇ ਰਹੇ ਲਾਲਚ ਦੇ ਰਹੇ ਲਿਹਾਜ਼ਾ ਤੂੰ ਆਪਣੇ ਘਰ ਖੁਸ਼ ਮੈਂ ਆਪਣੇ ਘਰ ਖੁਸ਼ ਉਸਤਾਦ ਜੀ ਉਹਨੇ ਪੁੱਠੇ ਆਦੀ ਮੇਰੇ ਚਪੇੜ ਨਾ ਮਾਰਦੀ ਸਿਮਰਨ ਨੇ ਮੇਰੇ ਪੁੱਠੇ ਆਦੀ ਚਪੇੜ ਮਾਰਦੀ ਕਹਿੰਦੀ
ਇੰਨੀ ਕੀ ਸੀ ਤੇਰੀ ਮੁਹੱਬਤ? ਮੈਂ ਤੇ ਤੇਰਾ ਸਾਰੀ ਜ਼ਿੰਦਗੀ ਇੰਤਜ਼ਾਰ ਕਰਨਾ ਫਰੀਦ, ਮੈਂ ਉੱਥੇ ਬਾਹਾਂ ਡੰਗੀਆਂ, ਮੈਂ ਕਿਹਾ ਆਈ ਸਾਹਿਬ ਮੈਂ ਨਹੀਂ ਛੱਡਣਾ, ਫਿਰ ਸ਼ੁਰੂ ਹੋਏ। ਸੀਟੀ ਮਾਰੀ, ਬੰਦੇ ਆਏ ਮੈਨੂੰ ਚੁੱਕ ਕੇ ਲੈ ਗਏ ਉਸਤਾਦ ਜੀ। ਯਾਰ ਮਾਨ ਸਰ ਸਾਰੇ ਨੂੰ ਮਾਫੀ ਦੇ ਦੇ, ਸਾਰੇ ਨਾਦਰੀ ਨੇ ਆਪਣਾ ਬਹੁਤ ਖਿਆਲ ਰੱਖਣਾ, ਬਸ ਇਸ ਤੋਂ ਅੱਗੇ ਨਹੀਂ ਸੁਣਿਆ ਜਾਂਦਾ। ਉਹ ਸੀਟੀ ਲੈ ਗਈ, ਇਹ ਫੇਰ ਸੁਣਾਂਗੇ ਕਿਸ ਦਿਨ ਬੰਦੇ ਤੇ ਲੈ ਗਏ, ਬਸ ਕਰਦੇ ਟਾਈਮ ਬਹੁਤ ਹੋ ਗਿਆ। ਕਮਾਤਾਂ 'ਚ ਲੈ ਗਏ ਉਸ ਫਰੀਜ਼, ਹੈਂ ਇਹ ਕੈਮਰੇ ਬੰਦ ਹੋ ਲੈਂਦੇ ਬਾਅਦ 'ਚ ਤੁਸੀਂ ਕਹਿ ਰਹੇ, ਇਹ ਕੈਮਰੇ ਬੰਦ ਹੋ ਲੈਂਦੇ। ਨਾਦਰੀ ਨੇ ਆਪਣਾ ਬਹੁਤ ਖਿਆਲ ਰੱਖਣਾ ਅਤੇ ਸਪੈਸ਼ਲੀ ਪਾਕਿਸਤਾਨ ਵਾਸਤੇ ਸਾਰੇ ਦੁਆ ਕਰੋ, ਸਾਡੇ ਮੁਲਕ ਦੇ ਹਾਲਾਤ ਅੱਲਾ ਪਾਕ ਬਹੁਤ ਬਿਹਤਰ ਕਰੇ, ਅਤੇ ਸਾਰਿਆਂ ਨੂੰ ਅੱਲਾ ਪਾਕ ਜਿਹੜਾ ਨਾ ਇੱਕ ਜੋ ਵੀ ਮਾਮਲਾ ਚੱਲਦੇ ਨੇ ਕਲੀਅਰ ਹੋਣ, ਮੁਲਕ ਖੁਸ਼ਹਾਲ ਹੋਵੇ ਔਰ ਨਿਜ਼ਾਮ ਚੱਲੇ ਦੁਬਾਰਾ ਅੱਛੇ ਤਰੀਕੇ ਦੇ ਨਾਲ। ਠੀਕ ਹੈ ਜੀ, ਆਪਣਾ ਬਹੁਤ ਖਿਆਲ ਰੱਖਣਾ, ਪਾਕਿਸਤਾਨ ਜ਼ਿੰਦਾਬਾਦ।